ਲਗਾਤਾਰ ਪੈ ਰਹੀ ਬਰਸਾਤ ਨੇ ਇੱਕ ਵਾਰ ਮੁੜ ਤੋਂ ਤਬਾਹੀ ਮਚਾ ਦਿੱਤੀ ਹੈ। ਪੂਰੇ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ, ਜਿਸ ਦੇ ਕਾਰਨ ਕਈ ਪਿੰਡਾਂ ਨੂੰ ਖਾਲੀ ਕਰਵਾਇਆ ਗਿਆ। ਮੌਕੇ ਦੀਆਂ ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਆਖਿਰ ਹੜ੍ਹਾਂ ਨੇ ਕਿੰਨਾ ਭਿਆਨਕ ਰੁਦਰ ਰੂਪ ਦਿਖਾਇਆ। ਦੱਸ ਦਈਏ ਕਿ ਕਈ ਨਦੀਆਂ ਲਗਾਤਾਰ ਉਫਾਨ ਦੇ ਉੱਤੇ ਵਹਿ ਰਹੀਆਂ ਨੇ ਅਤੇ ਇਸੇ ਦੇ ਵਿਚਕਾਰ ਹੁਣ ਦੋ ਪਿੰਡਾਂ ਨੂੰ ਪੂਰਾ ਖਾਲੀ ਕਰਵਾ ਦਿੱਤਾ ਗਿਆ। ਇੱਕ ਵੀ ਬੰਦਾ ਪਿੰਡਾਂ ਦੇ ਵਿੱਚ ਮੌਜੂਦ ਨਹੀਂ ਹੈ ਤਾਂ ਪ੍ਰਸ਼ਾਸਨ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ। ਦੱਸ ਦਈਏ ਕਿ ਖਤਰੇ ਨੂੰ ਦੇਖਦੇ ਹੋਏ ਦੋ ਪਿੰਡ ਖਾਲੀ ਕਰਵਾ ਦਿੱਤੇ ਗਏ ਨੇ ਤਾਂ ਗੁਜਰਾਤ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਲਗਾਤਾਰ ਭਾਰੀ ਬਰਸਾਤ ਹੋ ਰਹੀ ਹੈ। ਕਈ ਦਿਨਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਨਦੀਆਂ ਨਾਲੇ ਲਗਾਤਾਰ ਉਫਾਨ ਦੇ ਉੱਤੇ ਨੇ ਅਤੇ ਕਈ ਪਿੰਡ ਇਸ ਸਮੇਂ ਹੜ੍ਹਾਂ ਦੀ ਮਾਰ ਚੱਲ ਰਹੇ ਨੇ। ਦੱਸ ਦਈਏ ਕਿ ਫਸਲਾਂ ਜਿੱਥੇ ਤਬਾਹ ਹੋ ਗਈਆਂ ਨੇ ਉੱਥੇ ਲੋਕ ਆਪਣਾ ਘਰ ਛੱਡਣ ਨੂੰ ਵੀ ਮਜਬੂਰ ਹੋ ਚੁੱਕੇ ਨੇ। ਲਗਾਤਾਰ ਰੈਸਕਿਊ ਓਪਰੇਸ਼ਨ ਚਲਾਇਆ ਜਾ ਰਿਹਾ ਹੈ, ਜੋ ਪਾਣੀ ਦੇ ਵਿੱਚ ਫਸੇ ਹੋਏ ਲੋਕ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਲਿਜਾਇਆ ਜਾ ਰਿਹਾ। ਤਾਂ ਇਸੇ ਵਿਚਕਾਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਇੱਕ ਨਦੀ ਲਗਾਤਾਰ ਉਫਾਨ ਦੇ ਉੱਤੇ ਹੈ, ਪਾਣੀ ਜੋ ਹੈ ਪੁਲਾਂ ਦੇ ਉੱਪਰ ਦੀ ਚੱਲ ਰਿਹਾ ਅਤੇ ਇਸੇ ਵਿਚਕਾਰ ਦੋ ਪਿੰਡਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਕਿਉਂਕਿ ਨਦੀ ਨੇ ਪੂਰੀ ਮਾਰ ਕਰੀ ਹੈ। ਦੋ ਪਿੰਡਾਂ ਦੀ ਘਰ ਦੀਆਂ ਛੱਤਾਂ ਨੂੰ ਪਾਣੀ ਟੱਚ ਕਰ ਚੁੱਕਾ ਹੈ ਅਤੇ ਇਸੇ ਵਿਚਕਾਰ ਇਹ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਆਖਿਰ ਪਾਣੀ ਜੋ ਹੈ ਪੂਰੇ ਪਿੰਡ ਨੂੰ ਆਪਣੀ ਲਪੇਟੇ ਦੇ ਵਿੱਚ ਲਿਆ ਹੋਇਆ ਅਤੇ ਪਾਣੀ ਜੋ ਹੈ ਘਰ ਦੀਆਂ ਛੱਤਾਂ ਨੂੰ ਵੀ ਟੱਚ ਕਰ ਗਿਆ। ਇਸੇ ਵਿਚਕਾਰ ਪੂਰੇ ਪਿੰਡ ਨੂੰ ਹੁਣ ਖਾਲੀ ਕਰਵਾ ਲਿਆ ਗਿਆ, ਕਈ ਘਰ ਢਹਿ ਢੇਰੀ ਹੋ ਗਏ ਨੇ। ਲਗਾਤਾਰ ਪੈ ਰਹੀ ਬਰਸਾਤ ਨੇ ਇੱਕ ਵਾਰ ਮੁੜ ਤੋਂ ਤਬਾਹੀ ਮਚਾ ਦਿੱਤੀ ਹੈ। ਪੂਰੇ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ, ਜਿਸ ਦੇ ਕਾਰਨ ਕਈ ਪਿੰਡਾਂ ਨੂੰ ਖਾਲੀ ਕਰਵਾਇਆ ਗਿਆ। ਮੌਕੇ ਦੀਆਂ ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਆਖਿਰ ਹੜ੍ਹਾਂ ਨੇ ਕਿੰਨਾ ਭਿਆਨਕ ਰੁਦਰ ਰੂਪ ਦਿਖਾਇਆ। ਦੱਸ ਦਈਏ ਕਿ ਕਈ ਨਦੀਆਂ ਲਗਾਤਾਰ ਉਫਾਨ ਦੇ ਉੱਤੇ ਵਹਿ ਰਹੀਆਂ ਨੇ ਅਤੇ ਇਸੇ ਦੇ ਵਿਚਕਾਰ ਹੁਣ ਦੋ ਪਿੰਡਾਂ ਨੂੰ ਪੂਰਾ ਖਾਲੀ ਕਰਵਾ ਦਿੱਤਾ ਗਿਆ। ਇੱਕ ਵੀ ਬੰਦਾ ਪਿੰਡਾਂ ਦੇ ਵਿੱਚ ਮੌਜੂਦ ਨਹੀਂ ਹੈ ਤਾਂ ਪ੍ਰਸ਼ਾਸਨ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ। ਦੱਸ ਦਈਏ ਕਿ ਖਤਰੇ ਨੂੰ ਦੇਖਦੇ ਹੋਏ ਦੋ ਪਿੰਡ ਖਾਲੀ ਕਰਵਾ ਦਿੱਤੇ ਗਏ ਨੇ ਤਾਂ ਗੁਜਰਾਤ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਲਗਾਤਾਰ ਭਾਰੀ ਬਰਸਾਤ ਹੋ ਰਹੀ ਹੈ। ਕਈ ਦਿਨਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਨਦੀਆਂ ਨਾਲੇ ਲਗਾਤਾਰ ਉਫਾਨ ਦੇ ਉੱਤੇ ਨੇ ਅਤੇ ਕਈ ਪਿੰਡ ਇਸ ਸਮੇਂ ਹੜ੍ਹਾਂ ਦੀ ਮਾਰ ਚੱਲ ਰਹੇ ਨੇ। ਦੱਸ ਦਈਏ ਕਿ ਫਸਲਾਂ ਜਿੱਥੇ ਤਬਾਹ ਹੋ ਗਈਆਂ ਨੇ ਉੱਥੇ ਲੋਕ ਆਪਣਾ ਘਰ ਛੱਡਣ ਨੂੰ ਵੀ ਮਜਬੂਰ ਹੋ ਚੁੱਕੇ ਨੇ। ਲਗਾਤਾਰ ਰੈਸਕਿਊ ਓਪਰੇਸ਼ਨ ਚਲਾਇਆ ਜਾ ਰਿਹਾ ਹੈ, ਜੋ ਪਾਣੀ ਦੇ ਵਿੱਚ ਫਸੇ ਹੋਏ ਲੋਕ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਲਿਜਾਇਆ ਜਾ ਰਿਹਾ। ਤਾਂ ਇਸੇ ਵਿਚਕਾਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਇੱਕ ਨਦੀ ਲਗਾਤਾਰ ਉਫਾਨ ਦੇ ਉੱਤੇ ਹੈ, ਪਾਣੀ ਜੋ ਹੈ ਪੁਲਾਂ ਦੇ ਉੱਪਰ ਦੀ ਚੱਲ ਰਿਹਾ ਅਤੇ ਇਸੇ ਵਿਚਕਾਰ ਦੋ ਪਿੰਡਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਕਿਉਂਕਿ ਨਦੀ ਨੇ ਪੂਰੀ ਮਾਰ ਕਰੀ ਹੈ। ਦੋ ਪਿੰਡਾਂ ਦੀ ਘਰ ਦੀਆਂ ਛੱਤਾਂ ਨੂੰ ਪਾਣੀ ਟੱਚ ਕਰ ਚੁੱਕਾ ਹੈ ਅਤੇ ਇਸੇ ਵਿਚਕਾਰ ਇਹ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਆਖਿਰ ਪਾਣੀ ਜੋ ਹੈ ਪੂਰੇ ਪਿੰਡ ਨੂੰ ਆਪਣੀ ਲਪੇਟੇ ਦੇ ਵਿੱਚ ਲਿਆ ਹੋਇਆ ਅਤੇ ਪਾਣੀ ਜੋ ਹੈ ਘਰ ਦੀਆਂ ਛੱਤਾਂ ਨੂੰ ਵੀ ਟੱਚ ਕਰ ਗਿਆ। ਇਸੇ ਵਿਚਕਾਰ ਪੂਰੇ ਪਿੰਡ ਨੂੰ ਹੁਣ ਖਾਲੀ ਕਰਵਾ ਲਿਆ ਗਿਆ, ਕਈ ਘਰ ਢਹਿ ਢੇਰੀ ਹੋ ਗਏ ਨੇ।